ਇਹ ਆਪਾਂ ਤਾਂ ਲਾਉਣਾ, ਕੱਲ ਨੂੰ ਆਪਾਂ ਜਾਣਾ। ਪਹਿਲਾਂ ਸੈੱਡ ਥੱਲੇ ਖੜਾ ਹੀ ਨਹੀਂ ਰਿਹਾ ਪੈਂਦਾ ਜੀ। ਦੇਖੋ ਹੁਣ ਜੈਕ ਲਾ ਲਿਆ ਜੀ। ਕਹਿੰਦੇ ਕੀ ਕਰਤਾ ਜਿੱਥੇ ਕਹਿੰਦੇ ਗੁਰਵੀਰ ਨੇ ਬਸ ਕੱਸਤਾ, ਮੁੜ ਕੇ ਮਸ਼ੀਨ ਵੀ ਜਵਾਬ ਦੇ ਜਾਂਦੀ ਆ। ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਆ ਤੁਹਾਡਾ ਸਾਡੇ ਇੱਕ ਹੋਰ ਨਵੇਂ ਬਲੌਗ 'ਚ। ਨਟ ਕਰਤੇ ਢਿੱਲੇ, ਬੰਪਰ ਲਾਉਣਾ, ਸਾਰੇ ਨਟ ਖੋਲਤੇ। ਇਹ ਆਪਾਂ ਤਾਂ ਲਾਉਣਾ, ਕੱਲ ਨੂੰ ਆਪਾਂ ਜਾਣਾ BMW ਜੋਧਾ, ਨਵਾਂ ਬੰਪਰ ਲਵਾ ਕੇ ਲਿਆਉਂਦੇ ਆ। 32 ਇੰਚ ਪੁਰਾਣੇ ਬਲੌਗ 'ਚ ਦੇਖ ਲਿਓ ਜੇ ਨਹੀਂ ਦੇਖਿਆ ਹੋਇਆ ਤਾਂ। ਫਿਰ ਆਪਾਂ ਆਹ ਮੰਜਾ ਧਰ ਲਿਆ ਵੀ ਇਕੱਲਾ ਹੀ ਆ ਮੈਂ, ਵੀ ਜੇ ਬੰਪਰ ਥੱਲੇ ਵੀ ਆਊ ਡਿੱਗੂਗਾ ਵੀ ਮੰਜੇ ਤੇ ਡਿੱਗੂ। ਨਟ ਕਰ ਲਈਏ ਢਿੱਲੇ, ਲਾ ਕੇ ਹੁਣ ਤੁਹਾਨੂੰ ਲੁੱਕ ਦਿਖਾਉਂਦੇ ਆ। ਪਹਿਲਾਂ ਦੇਖ ਲਓ ਲੁੱਕ, ਦੇਖੋ ਹੁਣ ਲਾ ਕੇ ਲੁੱਕ ਚੈੱਕ ਕਰਾਉਂਦੇ ਆ। ਲਾਤਾ ਹੀ ਬੰਪਰ, ਆਹ ਦੇਖੋ ਫਿਰ ਕਿਹੋ ਜਿਹਾ ਲੱਗਦਾ, ਲੰਡਾਇਆ ਲੱਗਦਾ, ਜਿਵੇਂ ਉਹ ਨਹੀਂ ਹੁੰਦੇ ਜਗਾੜੂ ਜਿਹੇ ਹੋ ਜਿਹਾ ਲੱਗਦਾ। ਆਹ ਪਤਾ ਨਹੀਂ ਕੀ ਆ, ਦੇਖੋ ਲਾਤਾ। ਹੈ ਤਾਂ ਹਲਕਾ ਹੀ ਆ ਇਹ, ਜਿਹੜਾ ਬਣਵਾਵਾਂਗੇ ਵਿੱਚ ਕੋਈ ਹੈਗਾ ਇਹਦਾ, ਜਿਹੜਾ ਬਣਵਾਵਾਂਗੇ ਆਪਾਂ 75 ਕਿਲੋ ਦਾ ਬਣਾਉਣਾ। ਬਾਕੀ 80 ਦਾ ਹੋ ਜਾਵੇ ਉਹ ਵੀ ਕੁਛ ਕਹਿ ਨਹੀਂ ਸਕਦੇ। 32 ਇੰਚ ਦਾ ਤਾਂ ਕਰਕੇ ਮਿਸਤਰੀ ਕਹਿੰਦਾ 75 ਤੋਂ 80 ਦੇ ਵਿੱਚ ਬਣ ਜੂ। ਇਹਨੂੰ ਰੱਖਦੇ ਹਾਂ ਚਲੋ ਸਾਈਡ 'ਤੇ। ਹੁਣ ਦੇਖੋ ਲੁੱਕ, ਉਹੀ ਲੱਗਦਾ ਜਗਾੜੂ ਜਿਹਾ। ਦੇਖੋ ਇੱਕ ਇਹਦੇ ਆਪਾਂ ਕੱਢਣੇ ਆ ਟਾਇਰ ਬਾਹਰ, ਉਹ ਹੁਣ ਮੈਂ ਇਕੱਲਾ ਕੋਈ ਹੈ ਨਹੀਂ, ਜੇ ਤਾਂ ਹੋਇਆ ਕੱਢ ਦਾਂਗੇ, ਨਹੀਂ ਫਿਰ ਦੇਖਦੇ ਹਾਂ। ਸਵੇਰੇ ਆਪਾਂ ਜਾਣਾ ਅਗਲੇ ਬਲੌਗ 'ਚ, ਉਹ ਵੀ ਪਾਵਾਂਗੇ। ਸਵੇਰੇ ਲਵਾ ਲਿਆਉਣਾ ਬੰਪਰ। ਪਹਿਲਾਂ ਸੈੱਡ ਥੱਲੇ ਖੜਾ ਹੀ ਨਹੀਂ ਰਿਹਾ ਪੈਂਦਾ ਜੀ। ਦੇਖੋ ਹੁਣ ਐਂ ਰੱਖ ਲਈਏ, ਦੱਸ ਦਿਓ। ਹਾਂ ਕੀ ਕਹਿਣਾ? पट्ठा देख बड़ा तगड़ा हैगा, नाटा थोड़ा बढ़िया हैगा ही पट्ठा। पहले उधरों बढ़िया सी केरा बिजिया सी पता नहीं। ਅੱਛਾ ਪੱਠੇ ਵਧੀਆ ਨੇ? ਪੱਠਾ ਦੇ ਲਾ ਕੋਠੇ ਦਾ ਨੰਗਣ ਤੱਕ ਜਾਂਦੇ ਆ। ਵਧੀਆ ਥਾਂ ਹੋ ਗਿਆ। और बढ़िया थो हैगा। ਤੈਨੂੰ ਮਸ਼ਹੂਰ ਕਰ ਦੇਣਾ, ਮੈਂ ਤਾਂ ਹੁੰਦਾ ਨਹੀਂ ਚੱਲ। ਲੋਕ ਮਿਲਣ ਆਇਆ ਕਰਨਗੇ ਤੈਨੂੰ। ਹੈਂ ਰਕੇਸ਼ ਜਾਦਵ ਟਾਟਾ ਕਰ ਦੇ, बाय बाय। ਸਾਈਡ ਤੋਂ ਦੇਖੋ ਲੁੱਕ, ਐ ਵੀ ਮਾੜਾ ਤਾਂ ਲੱਗਦਾ ਨਹੀਂ, ਐ ਵੀ ਘੈਂਟ ਲੱਗਦਾ। ਐਵੇਂ ਟੋਚਨਾ ਜਿਹਾ ਵਾਲੇ ਵਾਂਗੂ ਲੱਗਦਾ। ਤੇ ਬਾਕੀ ਫਰਮਾਇਸ਼ ਆ ਰਹੀ ਸੀ ਮੇਰੇ ਭਾਈ ਦੀ ਬਾਹਰੋਂ, ਕਹਿੰਦਾ ਬਲੌਗ ਤੂੰ 10 ਮਿੰਟ ਦਾ ਪਾਇਆ ਕਰ। ਹੁਣ ਦੇਖਦੇ ਹਾਂ ਬਲੌਗ ਇਹ ਵੱਡਾ ਬਣੂ ਤਾਂ ਦੇਖਦੇ ਹਾਂ। ਬਾਕੀ ਅੱਗੇ ਮੇਰੀ ਸਲਾਹ ਟਾਇਰ ਚੇਂਜ ਕਰ ਦਈਏ, ਆਹ ਉੱਧਰ ਕਰ ਦਈਏ ਉਹ ਇੱਧਰ, ਤਾਂ ਵੀ ਹੈ ਨਾ ਬੰਪਰ ਆਪਾਂ ਲਵਾਉਣਾ ਵੱਡਾ, ਉਹ ਲੰਬਾ ਹੋ ਜਾਣਾ। ਟਾਇਰ ਬਾਹਰ ਨੂੰ ਰਹਿਣ ਤਾਂ ਉਨਾ ਹੀ ਸੋਹਣਾ ਲੱਗੂ। ਦੇਖਦੇ ਹਾਂ, ਚਲੋ ਕਰਦੇ ਹਾਂ। ਜੈਕ ਲਾ ਲਿਆ ਜੀ, ਦੇਖੋ ਹੁਣ ਜੈਕ ਰਾੜ ਪਾ ਕੇ ਚੱਕਦੇ ਹਾਂ, ਫਿਰ ਖੋਲ ਲਿਆ ਟਾਇਰ, ਫਿਰ ਚੇਂਜ ਕਰਕੇ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਅੱਗੇ। ਬੰਪਰ ਕਿੱਥੇ ਗਿਆ? ਬੰਪਰ पता नहीं मैनू किथे गई सी, हुण तो पट्ठा चक के ले आया मुड़े सी। ਕਿੱਥੇ ਸੀ? ਮੂਹਰੇ ਲਾਇਆ ਹੋਇਆ ਸੀ ਤੇ ਮੂਹਰੇ ਦੇਖਿਆ ਹੀ ਨਹੀਂ, ਪਿੱਛੋਂ ਲੱਦ ਕੇ ਤੁਰ ਗਿਆ। फिर ले गया होगा कोई बंदे खोल के हमें। ਪੱਠੇ ਆਪਾਂ ਪੱਠੇ ਨਹੀਂ ਲੈ ਕੇ ਆਏ, ਮੂਹਰੋਂ ਕੋਈ ਲਾ ਕੇ ਲੈ ਗਿਆ। ਮੈਂ ਕਹਿੰਦਾ ले सकता है कोई नहीं, कपड़े केरा हुआ ਕੱਲ ਨੂੰ ਐਡਾ ਲਵਾ ਦੇਣਾ, ਐਡਾ। काले वाला? हाँ बड़े वाला काले जे।
ਉਹ ਪਾਰਾ ਫਿਰ ਇਹ ਤੇ ਉੱਠੂ ਨਹੀਂ ਇਹ ਤੇ रोटावेटर नहीं उठाऊ ਹਾਂ कनक बेचन वाला मशीन नहीं चक्कू मुरे ਉਹ ਚੱਕ ਕੇ ਦਿਖਾ ਉਰੇ ਆ तेरे ਉਹ ਜਿਹੜਾ ਪਿਆ ਮੰਜੇ ਤੇ ਚੱਕ ਉਹਨੂੰ ਬਹੁਤ ਭਾਰਾ ਉਹ। ਆ ਜਾ किथे मंजे ਉਹ मंजे ਮੰਜੇ ते ਤੇ रखता और ਫਿਰ ਮੈਂ ਕੱਲਾ ਕੀ ਕਰਦਾ हां ਮੰਜੇ ਤੇ ਸਿੱਟਤਾ ਮੈਂ ਨਾਟ ਖੋਲ ਕੇ ਹੂੰ ਚੱਕ ਇਹਨੂੰ किथे जाऊगा चक्का ये है यार ਹੈਂ बड़ा भारी है ਚੱਕ ਇਧਰੋਂ ਚੱਕ ਵਿੱਚ ਮੈਨੂੰ ਭਰਿਆ ਲੱਗਦਾ ਕੁਝ बढ़िया लगा ਹੂੰ ਚੱਕ ओह ਹੈਨਾ ਆਹ ਦੇ ਖੜਕਦਾ खड़का हुंदा ਇਹਦੇ ਚ ਕੁਝ ਲੱਗਦਾ ਬਜੜੀ ਆ ਹਾਂ ਬਜੜੀ ਆ ਇਹਦੇ ਚ ਕਿੰਨੇ ਕਿਲੋ ਦਾ ਹੋਊਗਾ ਇਹ ਕਿੰਨੇ ਹੋਊਗਾ 50 ਕਦਾ ਹੋਊ ਨਹੀਂ 40 ਕਦਾ ਹੋਊ ਮੈਂ ਕਹਿੰਦਾ ਹਾਂ 40 ਕਿਲੋ ਹੈਗਾ ਇਹ ਚ ਹਾਂ ਚੱਲ ਬਜੜੀ ਆ ਹੂੰ। ਰਾੜ ਪਾ ਕੇ ਖੋਲਦੇ ਆਂ ਚੈੱਕ ਟਾਇਰ ਕਰਤਾ ਫ੍ਰੀ ਕਹਿੰਦੇ ਕੀ ਕਰਤਾ ਪਤਾ ਬੋਲਣਾ ਨਹੀਂ ਯਾਰ ਕੀ ਕਹੀ ਅੰਦਰ ਹੈ ਟਾਇਰ ਖੋਲਤੇ ਕਿਉਂ ਕੀ ਕਰਨਾ ਚੌੜੇ ਟਾਇਰ ਪਾਉਣੇ ਹੁਣ ਤੇ ਚੌੜੇ ਯਾਰ ਇੰਨੇ ਵਾਲੇ ਕਿੱਥੇ ਆਪਾਂ ਦੇਖੋ ਵੇ ਸਨੈਪ ਪਾ ਦਈਏ ਹੌਲ ਪਾ ਦਈਏ 4-5 ਜਾਣਿਆਂ ਦੇ ਪਾ ਦੇ ਕਰਤੇ ਪੁੱਠੇ ਆਪਾਂ ਦੇਖੋ ਦਿਖਾਉਂਦੇ ਆ ਬਾਅਦ ਚੋਂ ਕੱਸ ਲਈਏ ਪਹਿਲਾਂ ਇੱਧਰ ਕੱਸਤਾ ਇੱਧਰਲੇ ਨਟ ਰਹਿੰਦੇ ਆ ਹਲੇ ਇਹ ਵੀ ਕੱਸਦੇ ਆ ਕੱਸ ਕੇ ਦਿਖਾਉਂਦੇ ਆ ਕੀ ਲੁੱਕ ਬਣਦੀ ਆ ਕੱਸ ਦੇ ਜਾ ਕੀ ਰਿਪੋਰਟ ਆ ਵਧੀਆ ਲੱਗਦੇ ਹੁਣ ਤਾਂ ਵਧੀਆ ਲੱਗਦਾ ਕੱਲ ਨੂੰ ਜਚਣਗੇ ਬੰਪਰ ਲੱਗੇ ਤੇ ਜਚਣਗੇ ਦੇਖੀ ਉਹ ਅੰਦਰੋਂ ਵਾਲੀ ਜਗ੍ਹਾ ਜੀ ਹੋ ਗਈ ਕੋਈ ਨਹੀਂ ਮੈਂ ਜਿੱਥੇ ਕਹਿੰਦਾ ਗੁਰਵੀਰ ਨੇ ਬਸ ਕੱਸਤਾ ਮੁੜ ਕੇ ਮਸ਼ੀਨ ਵੀ ਜਵਾਬ ਦੇ ਜਾਂਦੀ ਆ ਹੋਰ ਵੀ ਇਹ ਨਹੀਂ ਖੁੱਲਦੇ ਬਸ ਇੰਨਾ ਮਾਣ ਨਹੀਂ ਕਰੀਦਾ ਹੁੰਦਾ ਜਿਮ ਲਾਈ ਆ ਅਸੀਂ ਦੋਨਾਂ ਨੇ ਇਕੱਠਿਆਂ ਨੇ ਕਿਉਂ ਵੀ ਹੋਰ ਕੱਸਤੇ ਤੇ ਜੈਕ ਵੀ ਲਾਤਾ ਸਪੋਰਟ ਹੀ ਨੂੰ ਲਾਇਆ ਮਾੜਾ ਆ ਆਹ ਦੇਖੋ ਤੁਸੀਂ ਫਰਕ ਬਹੁਤ ਪੈ ਗਿਆ ਵਿੱਚੋਂ ਕਿਤੇ ਤਾਂ ਸੀਗਾ ਟਾਇਰ ਇੱਥੇ ਹੁਣ ਆ ਗਿਆ ਇੱਥੇ ਬਾਕੀ ਬੰਪਰ ਨਾ ਦਿਖਾਵਾਂਗੇ ਲੁੱਕ ਕਿਹੋ ਜੀ ਲੱਗਦੀ ਆ ਕੱਲ ਨੂੰ ਲੈ ਕੇ ਜਾਣਾ ਤੈਨੂੰ ਗੱਲ ਦੱਸਤੀ ਮੈਂ ਚੰਗਾ ਉਹ ਨਹੀਂ ਜਾਈਦਾ ਨਹੀਂ ਹੁੰਦਾ ਕਿਤੇ ਕਿਉਂ ਸਮਾਂ ਬਹੁਤ ਖਰਾਬ ਬਾਬੇ ਤੁਸੀਂ ਵੀ ਘਰੇ ਬਹਿ ਕੇ ਵਲੌਗ ਦੇਖਿਆ ਕਰੋ ਬਸ ਬਾਹਰੇ ਅੰਦਰ ਹੀ ਜਾਈਦਾ ਹੁੰਦਾ ਹੈਗਾ ਸਮਾਂ ਬਹੁਤ ਗਲਤ ਅੱਜ ਕੱਲ ਚੱਕ ਕੇ ਲੈ ਆਇਓ ਕੋਈ ਦੇਖੋ ਲੁੱਕ 7-8 ਲੱਖ ਦਾ ਨਾ ਟਰੈਕਟਰ ਲੈ ਆਊ ਗੱਲਾਂ 9 ਲੱਖ ਲਾਇਆ ਫੇਰ ਅੱਜ ਹੈਗਾ ਜੀ ਦੂਜਾ ਦਿਨ ਖੋਲ ਕੇ ਦੇਖਿਆ ਖਾਲੀ ਆ ਜਮਾਂ ਹੀ ਦੇਖੋ 3 ਨਾੜ ਸੀ ਖੋਲ ਕੇ ਦੇਖਿਆ ਖਾਲੀ ਆ ਉਹੀ ਕੰਪਨੀ ਨੇ ਭਾਰਾ ਦਿੱਤਾ ਹੋਇਆ ਬਹੁਤ ਕੱਲ ਤਾਂ ਜਦ ਮੈਂ ਲਾਇਆ ਹਲਕਾ ਜਿਹਾ ਲੱਗਦਾ ਜੱਕ ਨਹੀਂ ਹੁੰਦਾ ਇਹ ਭਾਰੀ ਬਹੁਤ ਆ ਜਾਂ ਚੀਜ਼ਾਂ ਭਰੀਆਂ ਹੋਣਗੀਆਂ ਬਸ ਕਹਿ ਨਹੀਂ ਸਕਦੇ ਇਹ ਖੁੱਲਦੀਆਂ ਨਹੀਂ ਹੈਗੀਆਂ ਇੱਥੋਂ ਦੇਖੋ ਕਿੰਨਾ ਫਰਕ ਪੈ ਗਿਆ ਮਗਰ ਦੇ ਟਾਇਰਾਂ ਦੇ ਬਰੋਬਰ ਹੋ ਗਏ ਚਲੋ ਫਿਰ ਮਿਲਦੇ ਹਾਂ ਅਗਲੇ ਬਲੌਗ 'ਚ ਬੰਪਰ ਲਵਾਉਣ ਚੱਲੀਏ